हेलो जी, सत श्री अकाल जी, गुड मॉर्निंग। होर सुनाओ जी, सारे तुसी कैसे हो जी? आई होप सारे ठीक होवोगे, तंदुरुस्त होवोगे, चढ़दी कला दे विच होवोगे। ते वाहिगुरु जी हमेशा ही तुहानू चढ़दी कला विच रखन, खुश रखन, खुशहाल रखन ते हासे वसदे रहो। चलो जी, ब्लॉग दा आपां सवेरे सवेरे करदे आ जिहदे दा स्टार्ट, ते स्टार्टिंग करदे ब्लॉग दी, ते कुछ अपना गार्डन का कम करके आई हाँ। सवेर सवेर का ही टाइम होंगे मेरे को, जो मैं अपने गार्डन का कम कर दें, जो भी ड्राई पत्ते होंगे सुन दिखाने वो भी कटे कुछ क। जे आप बोट लिली प्लांट बीज ग्रो करने लिए पानी के है ना पाए थे उस दिन, वो थोड़ा दिखाने उन्होंने एक जोड़ा बीज आ हरा हो चुका। चलो जी सू बहर चल के दिखाने, तो मैं बहुत खुशी हुई है। पानी आप चेंज कर दिया, पानी चेंज कर दिता मैं, तो दोबारा थोड़ा दिखाने हूँ किस तरह आप दोबारा पानी के इधर जेडे इन्ह के भी सके असपैरिगस के कोई भी सके ड्राई पत्ते वो सारे आप इस तरह कड़ दते सवेरे सवेरे देखो। तो सब तो पहला इधर दिखाने अपना गार्डन, तो इधर जेडे इन्हों रात को पानी देता सीगा सारे, हल्का हल्का पानी देता सीगा। तो ये थोड़ा दिखाई है कि ये भी कुछ बीज जेडे हरे हो चुके हैं, आ देखो आ वाला हरा होया, एक ये एक होया हजे एक ये होया, आ देखो आ सी आ वाला हरा होया, देखो इधरों दिख रहे है ना एक ये होया, होर हजे किसी के होया नहीं हरा, वो देखते हैं थोड़ा दिखाने उधर चल के। ये भी थोड़ी जी कटिंग की है, बाकी के न्यू न्यू पत्ते जड़े निकल रहे हैं। इधर भी आप वाले पाम की भी आप जो ड्राई पत्ते से कटते, आ देखो तीन सी जे तीन कटते आप इधरों, आ देखो ये भी आप पत्ते जोड़े ए वाले देे वो कटते। इधर आप पानी चेंज करता, साफ पानी धो के आप भर लिया, तो हूँ सुन दिखाने जोड़ा बीज हरा होया, आ बीज आप कर लिया ग्रो, आ देखो एक होया हजे, आ देखो लो जी इन पाने इस तरह पानी के अंदर छड़ देने, ते बाकी हजे इस तरह ही ने होए नहीं हजे ग्रो ग्रो होणगे, इन्हां नूं टाइम लगेगा हजे। वास्ते इन्हां देखांगे आपां कुछ बनावांगे घर की खुशबू वास्ते, कुछ धूफ वगैरह बना लेंगे। तो जिहड़े भी इसलिए है ना मैरीगोल्ड के पत्ते सुक सॉरी फ्लावर सुक जाते हैं, तो उन्होंने इस तरह आप इन्होंने बीज तैयार कर दिया अगली सर्दी वास्ते, तो इन्हें सुखा लवेंगे फिर पैक करके रख देंगे। तो आ देखो कुछ आप इस तरह दोबारा लगा दे, ये भी आप दोबारा तो जी टर्टल वाइन ग्रो कर रहे हैं। आ देखो परसों ही लाया दोबारा है मैं इस वाले च। लो जी उस तो बाद आ गई सी इधर, मैं अंदर सारे झाड़ू लग चुकया, तो बरांडे जो झाड़ू लाउन लगी सोफे के नीचे लाया थोड़ी मैं डस्टिंग लगी, फिर सोफा थोड़ा जहा इधर उधर खिंच के फिर मैं ये नीचे झाड़ू लगा लिया, पूरी सर्दी जी इस तरह ही सोफा पिया इस तरह ही झाड़ू लग जाता से, इधर उधर हटा के झाड़ू नहीं पोचा सॉरी हटा के सोफा झाड़ू नहीं लगाया सीगा। वैसे तो अज मैं सोफे की डीप क्लीनिंग करन वाली सी, पर अज फिर थोड़ी तेज़ हवा चलन करके ना मैं क्या भी नहीं अज नहीं करती, एक दो दिन ठहर के करती हैगी, क्योंकि ना ही मेरे को अज डिटोल वगैरह सीगा, तो मैं क्या चलो कोई नहीं कल मंगवा के फिर आप कर देंगे। इतने बेड़े भी जोड़े आप हूँ पत्तिया की कटाई की सारे कट्ठे करके पहला ये चक दूंगी, उस तो बाद आ गई सी फिर बरांडे च, इतने लगी सी मैं पोचा लाने, पोचा ला के फिर सोफा सैट कर दूंगी, बाकी सारे इतने पोचा लग चुकया। रूम जिन्हें है मेरे टोटल चार रूम ने गे, चार ही रूम्स के पोचा जोड़ा लग चुकया, तो उस तो बाद लग सी इतने बरांडे पोचा लाने नाल सोफा सैट कर गई, क्योंकि मैंने ये भी बाद पैड़ा ना होना,
गर्मी दे विच तां काफ़ी सफाई मेरे हिसाब दे नाल तां गर्मी दे विच ही हुंदी है जी। सर्दी दे विच तां इह हो जांदा कि तां दिन बहुत छोटे हुंदे ने, मतलब कि खाणा पीणा जिहड़ा बनाउणे उसे च ही टाइम पास हो जांदा सारा, सफाइयां दा इन्ना हुंदा ही नहीं हैगा, ਹੁੰਦੀਆਂ ਹੀ ਨਹੀਂ ਜੀ ਸਫਾਈਆਂ ਸਰਦੀ ਦੇ ਵਿੱਚ, 2 ਮਹੀਨੇ ਤੋਂ ਬਿਲਕੁਲ ਵੀ ਨਹੀਂ ਹੁੰਦੀਆਂ। ਲਓ ਜੀ ਇੱਥੇ ਸਫਾਈ ਸਾਰੀ ਹੋ ਗਈ ਸੀਗੀ, ਸਾਰੀ ਮੇਰੇ ਘਰ ਦੀ ਕਲੀਨਿੰਗ ਆ ਜਿਹੜੀ ਹੋ ਗਈ ਸੀਗੀ। ਉਸ ਤੋਂ ਬਾਅਦ ਆ ਗਈ ਸੀਗੀ ਮੈਂ ਕਿਚਨ 'ਚ, ਕੱਪੜੇ ਮੇਰੇ ਯਾਨੀ ਕਿ ਧੋਤੇ ਸੀਗੇ, ਕੱਪੜੇ ਵੀ ਮੈਂ ਮਸ਼ੀਨ 'ਚ ਬਸ ਡਰਾਈ ਕਰਨ ਦੇ ਲਈ ਪਾਏ ਹੋਏ ਸੀਗੇ। ਇੱਥੇ ਲੱਗ ਗਈ ਸੀ ਕਿ ਮੈਂ ਆਪਣੇ ਲਈ ਫੁਲਕੇ ਬਣਾਉਣਾ। ਪਿੰਦਰ ਸੁਬਹਾ ਸੁਬਹਾ ਹੀ ਚਲੇ ਗਿਆ ਸੀਗਾ, ਬਰਾਤ ਗਿਆ ਜੀ ਉਹ ਕਲੇਰ ਸਾਹਿਬ ਦੇ। ਅੱਜ ਪਤਾ ਨਹੀਂ ਉਹਨਾਂ ਨੂੰ ਬੁਖਾਰ ਆ, ਅੰਦਰ ਥੋੜ੍ਹਾ ਹਲਕਾ ਫੀਵਰ ਆ, ਪਤਾ ਨਹੀਂ ਉਹਨਾਂ ਦਾ ਬੀਪੀ ਵਗੈਰਾ ਘਟਿਆ ਹੋਇਆ। ਉਹ ਨਾ ਆ ਕੇ ਸਕੂਲ ਤੋਂ ਪੈ ਗਏ ਸੀਗੇ 9 ਦੇ, ਸ਼ਾਇਦ 9:30 ਵਜੇ ਆ ਗਏ ਸੀਗੇ, 9:30 ਵਜੇ ਆ ਕੇ ਪੈ ਗਏ ਸੀਗੇ। ਉਹ ਕਹਿੰਦੇ ਮੈਂ ਵੀ ਪੈਣਾ, ਮੇਰਾ ਪਤਾ ਨਹੀਂ ਬੀਪੀ ਬੂਪੀ ਘਟਿਆ ਹੋਇਆ, ਉਹ ਕਹਿੰਦੇ ਵੀ ਮੈਨੂੰ ਸੌਂ ਜਾਣ ਦੇ। ਫਿਰ ਉਹ ਸੌਂ ਗਏ ਸੀਗੇ ਅਤੇ ਇੱਥੇ ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਮੈਂ ਤੁਹਾਡੇ ਲਈ ਖਾਣਾ ਲੈ ਕੇ ਆਵਾਂ, ਪਰ ਉਹ ਕਹਿੰਦੇ ਵੀ ਨਹੀਂ ਮੈਂ ਮੇਰਾ ਮਨ ਨਹੀਂ ਕਰਦਾ ਖਾਣਾ ਖਾਣ ਨੂੰ, ਹੈ ਨਾ। ਫਿਰ ਮੈਂ ਆਪਣੇ ਲਈ ਫੁਲਕੇ ਬਣਾ ਲਏ ਸੀਗੇ, ਕੱਦੂ ਦੀ ਸਬਜ਼ੀ ਆਪਾਂ ਰਾਤ ਬਣਾਈ ਸੀ ਜਿਹੜੀ, ਅਤੇ ਕਲੇਰ ਸਾਹਿਬ ਕਹਿੰਦੇ ਵੀ ਮੈਨੂੰ ਚਾਹ ਬਣਾ ਕੇ ਦੇ ਦੇ, ਵਧੀਆ ਜੀ ਪੱਤੀ ਪਾ ਕੇ ਕਹਿੰਦੇ। ਮੈਂ ਕਿਹਾ ਚਲੋ ਠੀਕ ਆ, ਤੁਹਾਨੂੰ ਚਾਹ ਬਣਾ ਕੇ ਦਿੰਦੇ ਵੀ ਜਦੋਂ ਤੁਹਾਡਾ ਮਨ ਕਰੂ, ਹੈ ਨਾ, ਫਿਰ ਉਦੋਂ ਤੁਸੀਂ ਖਾਣਾ ਖਾ ਲਓ। ਇੱਕ ਵਾਰੀ ਉਹਨਾਂ ਨੇ ਚਾਹ ਪੀਤੀ ਹੋਈ ਸੀ ਸੁਬਹਾ ਦੀ, ਇੱਥੇ ਬਸ ਉਹਨਾਂ ਨੂੰ ਚਾਹ ਦੇ ਕੇ ਮੈਂ ਆਪਣਾ ਖਾਣਾ ਖਾ ਕੇ ਇੱਥੇ ਨਾਲ ਹੀ ਦੁੱਧ ਗਰਮ ਕਰਨ ਲੱਗੀ ਸੀ, ਨਾਲ ਹੀ ਕਿਚਨ ਦੀ ਸਫਾਈ ਜਿਹੜੀ ਉਹ ਕਰਨ ਲੱਗੀ ਸੀਗੀ। ਅਤੇ ਚਲੋ ਜੀ ਇੱਥੇ ਆਪਾਂ ਕਿਚਨ ਦੀ ਸਫਾਈ ਕਰਕੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਮੈਂ ਕਲੇਰ ਸਾਹਿਬ ਨਾਲ ਬੈਠ ਕੇ ਚਾਹ ਪੀਊਂਗੀ। ਬਾਕੀ ਇੱਥੇ ਦੇਖੋ ਬਰਤਨ ਵਗੈਰਾ, ਸਿੰਕ ਵਗੈਰਾ ਸਾਰੇ, ਮਤਲਬ ਕਿ ਕਿਚਨ ਦੀ ਜਿਹੜੀ ਸਾਫ਼ ਸਫਾਈ ਹੋ ਗਈ ਸੀ, ਲਗਭਗ ਇੱਥੇ ਮੇਰੇ ਸਾਰੇ ਕੰਮ ਖਤਮ ਹੋ ਗਏ ਸੀਗੇ। ਮੈਂ ਆਪਣੇ 2 ਸੂਟ ਸਟਿੱਚ ਕਰਨੇ ਦੇਣੇ ਸੀਗੇ, ਉਹ ਕਲੇਰ ਸਾਹਿਬ ਨੂੰ ਕਹਿੰਦੇ ਸੀ, ਮੈਂ ਕਿਹਾ ਵੀ ਤੁਸੀਂ ਜਾਇਓ। ਆਹ ਜਲੇਬੀਆਂ ਬਚ ਗਈਆਂ ਇੰਨੀਆਂ ਕਿ ਇਹ ਮੈਂ ਇੱਥੇ ਕੱਢ ਲਈਆਂ ਸੀਗੇ ਇਹਦੇ ਵਿੱਚ। ਉਸ ਤੋਂ ਬਾਅਦ ਇੱਥੇ ਦੇਖੋ ਕੱਪੜੇ ਸੀਗੇ ਜਿਹੜੇ, ਮੈਂ ਕਿਹਾ ਪਹਿਲਾਂ ਸੁੱਕਣੇ ਪਾ ਹੀ ਦੇਵਾਂ, ਫਿਰ ਬੈਠ ਕੇ ਚਾਹ ਪੀਊਂਗੀ, ਨਾਲੇ ਮੈਂ ਦੇਖੂੰਗੀ ਸੂਟ। 2 ਸਟਿੱਚ ਕਰਨੇ ਦੇਣੇ ਸੀ ਵੀ, ਪੈਸੇ ਤਾਂ ਕਈ ਸੂਟ ਪਏ ਨੇ ਸਟਿੱਚ ਕਰਨ ਵਾਲੇ, ਪਰ ਉਹਨਾਂ 'ਚੋਂ 2 ਦੇਣੇ ਨੇ, ਕਿਹੜੇ ਦੇਣੇ ਨੇ ਉਹੀ ਸੋਚ ਰਹੀ ਸੀ। ਮੈਂ ਕਿਹਾ ਪੁੱਛਦੀ ਹਾਂ ਕਲੇਰ ਸਾਹਿਬ ਨੂੰ ਕਿਹੜੇ ਦੇਵਾਂ। ਇੱਥੇ ਕੱਪੜੇ ਵੀ ਸੁੱਕ ਗਏ ਸੀ, ਮੈਂ ਕਿਹਾ ਪਹਿਲਾਂ ਮੈਂ ਕੱਪੜੇ ਜਿਹੜੇ ਸੁੱਕਣੇ ਪਾ ਦੇਵਾਂ, ਵੀ ਉਸ ਤੋਂ ਬਾਅਦ ਫਿਰ ਆਰਾਮ ਨਾਲ ਬੈਠੂ, ਫਿਰ ਟੈਨਸ਼ਨ ਨਹੀਂ ਰਹਿਣੀ। ਦੁੱਧ ਵੀ ਦੇਖੋ ਰੱਖਿਆ ਹੋਇਆ ਸੀ ਗਰਮ, ਨਾਲ ਨਾਲ ਦੁੱਧ ਨੂੰ ਵੀ ਦੇਖ ਰਹੀ ਸੀ। ਮੈਨੂੰ ਇਹ ਹੋ ਜਾਂਦਾ ਵੀ ਕਈ ਵਾਰ ਕੰਮਾਂ ਕਾਰਾਂ ਵਿੱਚ ਨਾ ਭੁੱਲ ਜਾਂਦੇ ਆ, ਅਤੇ ਵੈਸੇ ਤਾਂ ਚਲੋ ਹੁਣ ਡੇਲੀ ਦੀ ਆਦਤ ਬਣ ਗਈ, ਭੁੱਲਦੇ ਨਹੀਂ ਹੈਗੇ, ਹੈ ਨਾ, ਪਰ ਕਈ ਵਾਰ ਭੁੱਲ ਜਾਂਦੀ ਹਾਂ ਜਿਵੇਂ। ਪਰ ਇਹ ਵੀ ਇੰਡਕਸ਼ਨ 'ਤੇ ਇੰਨਾ ਨਿਕਲਦਾ ਨਹੀਂ ਹੈਗਾ, ਥੋੜ੍ਹਾ ਬਹੁਤ ਹੀ ਕੀ ਕਹਿਣਾ ਉੱਪਰ ਡੁੱਲ ਜਾਵੇ, ਪਰ ਇੰਨਾ ਜ਼ਿਆਦਾ ਨਿਕਲਦਾ ਨਹੀਂ ਹੈਗਾ। ਚਲੋ ਜੀ ਕੱਪੜੇ ਵੀ ਆਪਾਂ ਪਾ ਦਿੱਤੇ ਨੇ ਸੁੱਕਣੇ, ਅਤੇ ਬਾਕੀ ਹੁਣ ਬੈਠ ਕੇ ਪੀਂਦੇ ਹਾਂ ਕਲੀਅਰ ਸਾਹਿਬ ਨਾਲ ਚਾਹ। ਅਤੇ ਹਵਾ ਇੰਨੀ ਤੇਜ਼ ਚੱਲਦੀ ਹੈ, ਤਾਂ ਹੀ ਕਰਕੇ ਮੈਂ ਅੱਜ ਸੋਫਾ ਕਲੀਨ ਨਹੀਂ ਕੀਤਾ ਹੈਗਾ, ਦੇਖੋ ਕਿੰਨੀ ਤੇਜ਼ ਹਵਾ ਗਈ। ਅਤੇ ਮੈਂ ਕਿਹਾ ਵੀ ਚਲੋ ਕੋਈ ਨਾ, ਕੱਲ੍ਹ ਨੂੰ ਜਾਂ ਪਰਸੋਂ ਨੂੰ ਦੇਖ ਦਿਆਂਗੇ ਵੀ ਫਿਰ ਸਾਫ਼ ਕਰ ਦਾਂਗੇ, ਹੈ ਨਾ। ਅਤੇ ਲਓ ਜੀ ਇੱਥੇ ਲੈ ਕੇ ਆ ਗਈ ਸੀਗੀ 2 ਸੂਟ, ਮੈਂ ਆਹੀ ਜੋਰਜੱਟ ਦੇ ਸੂਟ ਸੀਗੇ ਜਿਹੜੇ ਮੈਂ ਇੱਥੋਂ ਹੀ ਪਿੰਡ ਦੀ ਸ਼ੋਪ ਤੋਂ ਲੈ ਕੇ ਆਈ ਸੀਗੀ। ਇੱਕ ਮਤਲਬ ਕਿ ਯੈਲੋ ਕਲਰ ਦਾ ਸੀਗਾ, ਇੱਕ ਆ ਸਕਾਈ ਜਿਹੇ ਕਲਰ ਦਾ ਸੀਗਾ, ਮਗਰ ਇਹਨਾਂ ਦੋਨਾਂ ਦੇ ਵਿੱਚੋਂ ਵੀ ਮਤਲਬ ਕਿ ਪਹਿਲਾਂ ਮੈਂ ਇੱਕ ਸਟਿੱਚ ਕਰਵਾਉਣ ਦੀ ਸੋਚ ਰਹੀ ਸੀ, ਫਿਰ ਕਲੇਰ ਸਾਹਿਬ ਕਹਿੰਦੇ ਵੀ ਨਹੀਂ ਵੀ ਦੋਨੇ ਹੀ ਦੇ ਦੇ ਤੂੰ, ਅਤੇ 2 ਹੀ ਮੈਂ ਫੜਾਏ ਹੂੰ ਕਣਕ ਵਾਲ ਤੋਂ ਸਮਾਉਣੀ ਹੁੰਦੀ ਹਾਂ, ਮੈਂ ਇੱਕ ਭੈਣ ਤੋਂ ਪਸੰਦ ਆਈ ਉਹਨਾਂ ਦੀ ਸਟਿਚਿੰਗ ਮੈਨੂੰ। ਇੱਥੇ ਲੱਗ ਗਈ ਸੀਗੀ ਜਿਹੜਾ ਮੈਂ ਮੇਰੀ ਮਤਲਬ ਕਿ ਮੈਂ ਸਟਿਚਿੰਗ ਦਾ ਕੰਮ ਕਰਦੀ ਹਾਂ, ਜੋ ਵੀ ਹੈ ਨਾ DIY ਚੀਜ਼ਾਂ ਬਣਾਉਂਦੀ ਰਹਿੰਦੀ ਹਾਂ, ਹੈ ਨਾ, ਸਿਲਾਈ ਦਾ ਕੰਮ ਕਰਦੇ ਹਾਂ, ਉਹ ਸਾਰੀਆਂ ਚੀਜ਼ਾਂ ਅੱਜ ਮੈਂ ਇੱਕ ਇੱਥੇ ਸਾਂਭ ਕੇ ਰੱਖਣ ਲੱਗੀ ਸੀ ਆਪਣੇ, ਮਤਲਬ ਕਿ ਕਾਫੀ ਟਾਈਮ ਤੋਂ ਬੋਕਸ ਵਗੈਰਾ ਲੈ ਕੇ ਰੱਖੇ ਹੋਏ ਸੀ ਮੇਰੇ ਕੋਲ, ਅਤੇ ਕੰਟੇਨਰ ਜੇ ਮੈਂ ਕਹਿੰਦਾ ਇਹਦੇ ਵਿੱਚ ਸੈੱਟ ਕਰਕੇ ਅਲੱਗ ਅਲੱਗ ਪਾਊਂ। ਪਹਿਲਾਂ ਮੇਰੇ ਇੱਕੇ, ਵੈਸੇ ਤਾਂ ਹੈ ਤਾਂ ਅੱਡ ਅੱਡ ਹੀ ਸੀ ਪਹਿਲਾਂ ਵੀ, ਪਰ ਇੱਕ ਦੇ ਵਿੱਚ ਹੀ ਸੀਗੇ। ਅਤੇ ਲਓ ਜੀ ਇੱਥੇ ਆਪਾਂ ਜਿਹੜੀਆਂ ਰੀਲਾਂ ਰੂਲਾਂ ਸੀਗੀਆਂ ਸਾਰੀਆਂ, ਜਿਵੇਂ ਕਿ ਕੋਈ ਵੀ ਮੇਰੇ ਕੋਲ ਪੈੱਨ ਸਟਿੱਕ ਪੈਨਸਲ ਪੇਚਕਾਸ ਜੋ ਵੀ ਸਮਾਨ ਸੀਗਾ ਉਹ ਇੱਧਰ ਪਾ ਲਿਆ, ਇੱਧਰ ਆ ਗਿਆ। ਦੇਖੋ ਮੇਰੀਆਂ ਛੋਟੇ ਛੋਟੇ ਕੈਂਚੀਆਂ ਮਤਲਬ ਸੂਈਆਂ, ਇੱਧਰ ਆ ਰੀਲਾਂ ਵਾਲਾ ਆਪਾਂ ਬੋਕਸ ਮੰਗਵਾਇਆ ਸੀਗਾ, ਹੈ ਨਾ, ਅਤੇ ਇਹਦੇ ਵਿੱਚ ਜਿਵੇਂ ਕਿ ਮੈਂ ਕੋਈ DIY ਬਣਾਉਣੀ ਆ, ਕੋਈ ਟੇਪ ਵਗੈਰਾ ਹੋ ਗਈ, ਫੈਵੀਕੋਲ ਵਗੈਰਾ ਹੋ ਗਿਆ, ਜੋ ਵੀ ਚੀਜ਼ ਸਾਰੀ ਮੈਂ ਇੱਥੇ ਹੀ ਆਹ ਦੇਖੋ ਇਹ ਆਪਾਂ, ਹੈ ਨਾ, ਸਟੈਪਲਰ ਜੇ 2 ਨੇ ਮੇਰੇ ਕੋਲ, ਇਹ ਇਹਨਾਂ ਦਾ ਵੀ ਜੋ ਵੀ ਸਮਾਨ ਆ ਸਾਰਾ ਆਪਾਂ ਇੱਕ ਥਾਂ ਹੀ ਇਕੱਠਾ ਕਰਤਾ, ਅਲੱਗ ਅਲੱਗ ਕਰਿਆ, ਜੋ ਵੀ ਮੇਰੇ ਕੋਲ ਲੈਸਿਸ ਗੋਟੇ ਵਗੈਰਾ ਬਚੇ ਹੁੰਦੇ ਨੇ, ਜਿਪ ਵਗੈਰਾ ਨੇ, ਹੈ ਨਾ, ਉਹ ਅਲੱਗ ਕਰਦੇ ਇੱਕ ਉਹਦੇ ਵਿੱਚ, ਅਤੇ ਖੰਭਣੀਆਂ ਵਗੈਰਾ ਸੀਗੀਆਂ ਆਹ ਇਹਦੇ ਵਿੱਚ, ਬਟਨ ਵਗੈਰਾ ਆ ਗਏ ਮੇਰੀਆਂ, ਮਤਲਬ ਕਿ ਫਿਰਕੀਆਂ ਹੋ ਗਈਆਂ ਜਿਵੇਂ ਪੱਗ ਪੈੱਨ ਹੋ ਗਏ, ਇਸ ਤਰ੍ਹਾਂ ਆਹ ਸੂਈਆਂ ਆ ਗਈਆਂ, ਹੈ ਨਾ, ਇਸ ਤਰ੍ਹਾਂ ਜਿਹੜਾ ਆਹ ਮੈਂ ਤੇਲ ਯੂਜ ਕਰਦੀ ਹਾਂ ਮਸ਼ੀਨ ਦੇ ਲਈ, ਹੈ ਨਾ, ਇਹ ਪਾਊਚ ਵਾਲਾ, ਅਤੇ ਜੋ ਵੀ ਆ ਕਲਰ ਪੈਨਸਲ ਕਲਰ ਨੇਗੀਆਂ ਸਾਰੀਆਂ ਮੈਂ ਇੱਕ ਥਾਂ ਹੀ ਅਲੱਗ ਅਲੱਗ ਕਰਦੇ ਹਾਂ ਤਾਂ ਜੋ ਮਿਲ ਜਾਵੇ। ਆਹ ਸਟਿੱਕਾਂ ਨੇ ਜਿਹੜੀਆਂ, ਮਤਲਬ ਕਿ ਆਈਸਕ੍ਰੀਮ ਸਟਿੱਕ ਹੋ ਗਈਆਂ, ਜਿਵੇਂ ਆਹ ਚਮਚ ਹੋ ਗਏ, ਅਤੇ ਆਹ ਮੈਂ ਮਿਰਰ ਮੰਗਵਾਏ ਸੀਗੇ ਜਿਹੜੇ, 4 ਮਿਰਰ ਮੈਂ ਵਰਤ ਲਏ ਸੀਗੇ, 4 ਮਿਰਰ ਮੇਰੇ ਹਜੇ ਪਏ ਨੇ,
ਅਤੇ ਇਸ ਤਰ੍ਹਾਂ ਆਹ ਬੋਕਸ ਹੈਗਾ ਜਿਹੜਾ ਜਿਵੇਂ ਕਿ ਮੈਂ ਕੁਛ ਲੈ ਕੇ ਆਉਣੇ ਇਹਦੇ ਵਿੱਚ ਸ਼ਾਇਦ ਮੇਰੇ ਕੰਟੇਨਰ ਆਏ ਸੀਗੇ ਇਸ ਤਰ੍ਹਾਂ ਦੇ ਵਿੱਚ ਇਹ ਵੀ ਮੈਂ ਦੇਖੋ ਸਾਂਭ ਕੇ ਰੱਖਦੇ ਹੁੰਦੇ ਹੋਏ ਇਹ ਬਹੁਤ ਵਧੀਆ ਯੂਜ਼ ਦੇ ਵਿੱਚ ਆਉਂਦਾ ਇਸ ਤਰ੍ਹਾਂ ਕਵਰ ਵੀ ਹੋਜੂ ਆਸਾਨੀ ਦੇ ਨਾਲ ਇਹਨੂੰ ਬਾਹਰ ਕੱਢਣਾ ਤਾਂ ਇਹ ਬਾਹਰ ਵੀ ਨਿਕਲ ਜੂ ਕਾਫੀ ਸਮਾਨ ਪਹਿਲਾਂ ਵੀ ਇਹਦੇ ਵਿੱਚ ਮੇਰਾ ਸਮਾਂ ਹੋਇਆ ਸੀਗਾ ਹੁਣ ਇਹ ਆ ਵੀ ਥੋੜ੍ਹਾ ਜਿਹਾ ਅਲੱਗ ਅਲੱਗ ਆਪਾਂ ਉਸ ਦੇ ਵਿੱਚ ਪਾ ਕੇ ਰੱਖਤਾ ਅਤੇ ਚਲੋ ਜੀ ਇਹ ਸੀ ਫਾਈਨਲ ਆਪਾਂ ਨੇ ਅੱਜ ਆਪਣਾ ਜਿਹੜਾ ਮਸ਼ੀਨ ਦਾ ਸਟਿਚਿੰਗ ਵਾਲਾ ਸਮਾਨ ਆ ਸਾਰਾ ਆਪਣਾ ਸੈੱਟ ਕਰ ਲਿਆ ਇੱਧਰ ਉੱਧਰ ਕਾਫੀ ਹੋਇਆ ਪਿਆ ਸੀਗਾ ਕਿਉਂਕਿ ਹੁਣ ਬਸ ਇਹਨਾਂ ਦੇ ਵਿੱਚ ਪਾ ਲਿਆ ਤਾਂ ਜੋ ਆਸਾਨੀ ਦੇ ਨਾਲ ਚੱਕ ਸਕਦੇ ਹੈ ਨਾ ਪਤਾ ਹੁੰਦਾ ਵੀ ਇਹਨਾਂ ਬੋਕਸਾਂ ਦੇ ਵਿੱਚ ਜ਼ਿਆਦਾ ਮਤਲਬ ਕਿ ਸਾਰਾ ਖਲਾਰਾ ਨਹੀਂ ਪੈਂਦਾ ਹੈਗਾ ਅਤੇ ਬਾਕੀ ਇਸ ਤਰ੍ਹਾਂ ਸਾਰਿਆਂ ਮੇਰੇ ਭੈਣਾਂ ਨੂੰ ਹੈ ਨਾ ਇੱਕ ਜਗ੍ਹਾ ਹੀ ਰੱਖਣਾ ਚਾਹੀਦਾ ਸਮਾਨ ਮੈਂ ਵੀ ਪਹਿਲਾਂ ਇੱਧਰ ਉੱਧਰ ਰੱਖਦੀ ਸੀਗੀ ਅਤੇ ਕਾਫੀ ਵਾਰ ਫਿਰ ਪ੍ਰੋਬਲਮ ਹੋ ਜਾਂਦੀ ਮੇਰੇ ਬੱਚੇ ਆਹ ਜਿਹੜੀ ਸੂਈਆਂ ਹੁੰਦੇ ਨੇ ਉਹ ਤਾਂ ਬਿਲਕੁਲ ਨਹੀਂ ਛੱਡਦੇ ਜੀ ਇੱਧਰ ਉੱਧਰ ਕਰਦੇ ਨੇ ਤਾਂ ਕਰਕੇ ਹੁਣ ਇਹ ਸਪੈਸ਼ਲ ਬੋਕਸ ਮੰਗਵਾਇਆ ਸੀਗਾ ਮੈਂ ਵੀ ਇਹਦੇ ਵਿੱਚ ਹੀ ਰੱਖੂੰਗੀ ਜੇ ਉਹਨਾਂ ਨੇ ਲੈਣੇ ਤਾਂ ਡੱਬੇ ਚੱਕ ਕੇ ਲੈ ਜਾਓ ਨਾਲ ਇਸੇ ਵਿੱਚ ਹੀ ਰੱਖ ਦਿਉ ਦੁਬਾਰਾ ਹੈ ਨਾ ਇਸ ਤਰ੍ਹਾਂ ਜਿਵੇਂ ਕਿ ਆਹ ਲੰਚ ਬੋਕਸ ਦਾ ਉੱਪਰਲਾ ਬੋਕਸ ਸੀਗਾ ਹੈ ਨਾ ਉਹ ਵੀ ਮੈਂ ਦੇਖੋ ਸਾਂਭ ਕੇ ਰੱਖਿਆ ਹੋਇਆ ਗਾ ਆਹ ਮਿਰਰ ਆਪਾਂ ਮਿਰਰ ਵਾਲੇ ਉਸ 'ਚ ਹੀ ਪਾ ਤੇ ਬਸ ਇਹ ਹੋ ਜਾਂਦਾ ਵੀ ਚਲੋ ਆਸਾਨੀ ਹੋ ਜਾਣੀ ਆਹ ਦੇਖੋ ਪਿੰਦਰ ਛੋਟਾ ਹੁੰਦਾ ਨਾ ਇਹਨੇ ਮੈਨੂੰ ਬਹੁਤ ਸ਼ੌਂਕ ਸੀ ਵੀ ਇਹਦੇ ਮੈਂ ਜੂੜਾ ਰੱਖਾਂ ਪਰ ਜੂੜਾ ਮੇਰਾ ਜਿਹੜਾ ਨਨਦੋਈਆ ਸੀਗਾ ਉਹ ਵਾਲ ਕਟਵਾ ਦਿੰਦਾ ਸੀ ਪਿੰਦਰ ਦਾ ਜਿਨ੍ਹਾਂ ਦੀ ਮਤਲਬ ਕਿ ਡੈਥ ਹੋ ਗਈ ਉਹ ਕਟਵਾ ਘੱਟ ਮਤਲਬ ਕਿ ਵਾਲ ਇਹਦੇ ਕਟਵਾ ਦਿੰਦਾ ਸੀ ਜਦੋਂ ਉੱਥੇ ਜਾਂਦਾ ਸੀਗਾ ਪਿੰਦਰ ਹੈ ਨਾ ਮੈਨੂੰ ਬਹੁਤ ਸ਼ੌਂਕ ਸੀਗਾ ਵੀ ਮੈਂ ਇਹਦੇ ਜੂੜਾ ਰੱਖਾਂ ਦੇਖੋ ਇੱਥੇ ਰੱਖਿਆ ਵੀ ਹੋਇਆ ਸੀਗਾ ਜੂੜਾ ਇਹਦੇ ਲਓ ਜੀ ਦੁਪਹਿਰ ਦਾ ਟਾਈਮ ਹੋ ਗਿਆ ਅਤੇ ਕਲੇਰ ਸਾਹਿਬ ਖਾਣਾ ਖਾ ਕੇ ਲੰਚ ਕਰਕੇ ਆਪਣਾ ਲੰਚ ਕੇ ਉਹਨਾਂ ਨੇ ਮਤਲਬ ਕਿ ਸਵੇਰੇ ਨਾਸ਼ਤਾ ਕੀਤਾ ਨਹੀਂ ਸੀਗਾ ਅਤੇ ਸਿੱਧਾ ਹੀ ਉਹਨਾਂ ਨੇ ਲੰਚ ਕੀਤਾ ਅਤੇ ਉਸ ਤੋਂ ਬਾਅਦ ਫਿਰ ਮੈਂ ਦੁਬਾਰਾ ਉਹਨਾਂ ਨੂੰ ਚਾਹ ਬਣਾ ਕੇ ਦਿੱਤੀ ਸੀ ਉਹ ਚਲੇ ਗਏ ਨੇ ਮੈਡੀਸਨ ਵਗੈਰਾ ਲੈ ਲਈ ਸੀ ਉਹਨਾਂ ਨੇ ਅਤੇ ਥੋੜ੍ਹਾ ਜਿਹਾ ਠੀਕ ਲੱਗਿਆ ਅਤੇ ਚਲੇ ਗਏ ਸਕੂਲ ਚਲੇ ਗਏ ਨੇ ਜੀ ਅਤੇ ਬਸ ਮੈਂ ਬੈਠੀ ਨਾ ਉਹਨੂੰ ਕਿ ਥੋੜ੍ਹਾ ਜਿਹਾ ਸਿਰ ਮੇਰਾ ਗਿੱਲਾ ਗਾ ਅਤੇ ਸੁੱਕ ਜਾਵੇ ਫਿਰ ਆਪਾਂ ਇਹਨਾਂ ਨੂੰ ਇਕੱਠੇ ਕਰਾਂਗੇ ਬਾਹਵਾਂਗੇ ਅਤੇ ਕਿਉਂਕਿ ਜੇ ਇੱਕ ਵਾਰ ਮੈਂ ਜੂੜਾ ਬਣਾ ਲਿਆ ਨਾ ਇਸ ਤਰ੍ਹਾਂ ਵੈਸੇ ਥੋੜ੍ਹੇ ਸਲਾਬੇ ਨੇਗੇ ਫਿਰ ਮੈਂ ਮਤਲਬ ਕਿ ਵਾਲ ਖੋਲ੍ਹਣੇ ਭੁੱਲ ਜਾਂਦੀ ਹਾਂ ਫਿਰ ਇਸ ਤਰ੍ਹਾਂ ਸਲਾਬੇ ਰਹਿ ਜਾਂਦੇ ਨੇ ਅਤੇ ਬਾਹਰ ਧੁੱਪ ਆ ਗਈ ਅੱਜ ਦਿਨ ਜਿਹੜਾ ਹਵਾ ਬਹੁਤ ਗੰਦੀ ਚੱਲ ਰਹੀ ਹੈ ਬਾਹਰ ਬੈਠਣ ਨੂੰ ਮਨ ਨਹੀਂ ਕਰ ਬਹੁਤ ਜ਼ਿਆਦਾ ਰੁੱਖੀ ਹਵਾ ਗਈ ਰੁੱਖੀ ਹਵਾ ਦੇ ਵਿੱਚ ਨਾ ਮੇਰਾ ਫੇਸ ਇੰਨਾ ਜ਼ਿਆਦਾ ਕਲਰ ਦਾ ਹੀ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਅੱਜ ਠੀਕ ਅੱਜ ਫਿਰ ਮੈਂ ਬਾਹਰ ਬੈਠੀ ਨਹੀਂ ਹੈਗੀ ਅਤੇ ਦੋ ਸੂਟ ਮੈਂ ਆਪਣੇ ਹੋਰ ਸਟਿਚ ਕਰਨੇ ਦੇ ਦੇ ਜੀ ਅਤੇ ਦੇਖਦੇ ਹਾਂ ਬੁੱਧਵਾਰ ਸੋਰੀ ਐਤਵਾਰ ਜਾਣਾ ਕਿਤੇ ਅਤੇ ਦੇਖਦੇ ਹਾਂ ਹੁਣ ਕਿਵੇਂ ਜਾਣਾ ਭੁਕਲੇਰ ਸਾਹਿਬ ਨੂੰ ਵੀ ਟਾਈਮ ਨਹੀਂ ਹੈਗਾ ਸਨੀ ਨੇ ਵੀ ਇੱਕ ਮੈਰਿਜ ਅਟੈਂਡ ਕਰਨੀ ਉਹ ਵੀ ਜਾਊਗਾ ਜੀ ਅਤੇ ਦੇਖਦੇ ਹਾਂ ਹੁਣ ਪਿੱਛੇ ਪਿੰਦਰ ਬਚ ਗਿਆ ਜੀ ਪਿੰਦਰ ਨੂੰ ਪੁੱਛੂਗੀ ਹੁਣ ਜੇ ਉਹ ਫ੍ਰੀ ਹੋਇਆ ਤਾਂ ਉਹਦੇ ਨਾਲ ਜਾਊਂਗੀ ਨਹੀਂ ਫਿਰ ਦੇਖਦੇ ਹਾਂ ਮੈਨੂੰ ਜਾਣਾ ਪਊ ਇਕੱਲੀ ਨੂੰ ਹੀ ਅਤੇ ਇਕੱਲੀ ਨੂੰ ਮੈਨੂੰ ਜਾਣਾ ਬਹੁਤ ਜ਼ਿਆਦਾ ਉਹ ਲੱਗਦਾ ਜੀ ਮੈਨੂੰ ਤਾਂ ਇਹ ਹੁੰਦਾ ਵੀ ਬੱਚਾ ਆ ਇਹਨਾਂ ਤੋਂ ਬਿਨਾਂ ਮੈਨੂੰ ਜਾਣਾ ਬਿਲਕੁਲ ਵੀ ਵਧੀਆ ਨਹੀਂ ਲੱਗਦਾ ਮੈਨੂੰ ਤਾਂ ਇਹ ਹੁੰਦਾ ਵੀ ਬੱਚੇ ਜਾਂ ਇਹ ਨਾਲ ਹੋਣ ਫਿਰ ਹੀ ਦੇਖੋ ਵਧੀਆ ਲੱਗਦਾ ਹੈ ਨਾ ਕੋਈ ਵੀ ਇਸ ਤਰ੍ਹਾਂ ਆਪਾਂ ਫੰਕਸ਼ਨ ਅਟੈਂਡ ਕਰਦੇ ਹਾਂ ਅਤੇ ਇਕੱਲਿਆਂ ਦਾ ਮਨ ਨਹੀਂ ਕਰਦਾ ਹੈਗਾ ਹੁਣ ਦੇਖਦੇ ਹਾਂ ਕਲੇਰ ਸਾਹਿਬ ਨੂੰ ਕੋਈ ਡਰਾਈਵਰ ਨਹੀਂ ਮਿਲਦਾ ਜੀ ਉਸ ਦਿਨ ਜ਼ਿਆਦਾ ਜਦੋਂ ਨਾ ਪਤਾ ਨਹੀਂ ਕੀ ਹੈ ਜਾਣਾ ਹੁੰਦਾ ਗਾ ਜ਼ੋਰ ਹੀ ਇੰਨਾ ਜ਼ਿਆਦਾ ਗੱਡੀਆਂ ਦਾ ਹੁਣ ਬਹੁਤ ਜ਼ਿਆਦਾ ਵਿਆਹ ਵੀ ਚੱਲ ਰਹੇ ਨੇ ਅਤੇ ਪੁੱਛੋ ਹੀ ਨਾ ਜੀ ਕੁਛ ਨਹੀਂ ਕਹਿ ਸਕਦੇ ਇੰਨਾ ਵਾਰੀ ਹੁਣ ਫ੍ਰੀ ਹੋਣਗੇ ਕੋਸ਼ਿਸ਼ ਤਾਂ ਕਰਾਂਗੇ ਵੀ ਨਾਲ ਜਾਣ ਪਰ ਦੇਖਦੇ ਹਾਂ ਜੀ ਫਿਰ ਕੰਮ ਵੀ ਜ਼ਰੂਰੀ ਹੈ ਨਾ ਚਲੋ ਜੀ ਹੁਣ ਚੱਲਦੇ ਕਿਚਨ 'ਚ ਬਰਤਨ ਵਗੈਰਾ ਨੇ ਜਿਹੜੇ ਹੁਣ ਲੰਚ ਵਾਲੇ ਉਹ ਸਾਫ਼ ਕਰੂੰਗੀ ਅਤੇ ਵਾਈਫਾਈ ਸਾਡੀ ਕੱਲ੍ਹ 28 ਫਰਵਰੀ ਨੂੰ ਚੱਲ ਪਏ ਜੀ ਕੱਲ੍ਹ ਚੱਲਿਆ ਸ਼ਾਮੀ ਸ਼ਾਇਦ ਹਾਂ ਕੱਲ੍ਹ ਸ਼ਾਮ ਨੂੰ ਚੱਲਿਆ ਪੈਂਦਾ ਕੱਲ੍ਹ ਸੁਬਹਾ ਚੱਲਿਆ ਅਤੇ ਕੱਲ੍ਹ ਚੱਲ ਪਏ ਸੀਗੇ ਚਲੋ ਜੀ ਕੱਲ੍ਹ ਸਵੇਰੇ ਚੱਲ ਪਏ ਸੀਗੇ ਪਤਾ ਨਹੀਂ ਪਰਸੋਂ ਸ਼ਾਮ ਨੂੰ ਚੱਲ ਪਏ 27 ਨੂੰ ਪੈਂਦਾ ਕੱਲ੍ਹ ਚੱਲੇ ਨੇ ਚਲੋ ਜੀ ਕੋਈ ਗੱਲ ਨਹੀਂ ਅਤੇ ਅੱਜ ਆਪਾਂ ਦਿਨ ਵੀ ਦੱਸਦੇ ਤੁਹਾਨੂੰ ਅੱਜ ਹੈਗਾ 29 ਫਰਵਰੀ ਦਿਨ ਹੈਗਾ ਅੱਜ ਬੁੱਧਵਾਰ ਚਲੋ ਜੀ ਹੁਣ ਕਿਚਨ 'ਚ ਚੱਲਦੇ ਹਾਂ ਅਤੇ ਮੇਰੇ ਵਾਲ ਸੁੱਕ ਜਾਣ ਫਿਰ ਥੋੜ੍ਹਾ ਹਲਕਾ ਹਲਕਾ ਓਇਲ ਲਗਾ ਕੇ ਅਤੇ ਵਾਲ ਮੇਰੇ ਜਿਹੜੇ ਰਾਈਸ ਦਾ ਮੈਂ ਤੁਹਾਨੂੰ ਦੱਸਿਆ ਸੀ ਨਾ ਪਾਣੀ ਅਤੇ ਉਹ ਬਹੁਤ ਵਧੀਆ ਜੀ ਦੇਖੋ ਵੱਧ ਰਹੇ ਨੇ ਵਾਲ ਅਤੇ ਬਾਕੀ ਮੈਨੂੰ ਆਏ ਮੇਰੇ ਲੰਮੇ ਲੰਮੇ ਵਾਲ ਹੋਣ ਮੈਨੂੰ ਲੰਮੇ ਵਾਲ ਨਾ ਬਹੁਤ ਜ਼ਿਆਦਾ ਪਸੰਦ ਨੇ ਬਹੁਤ ਪਸੰਦ ਆਏ ਲੰਮੇ ਵਾਲ ਮੈਨੂੰ ਚਲੋ ਜੀ ਫਿਰ ਮਿਲਦੇ ਹੁਣ ਤੁਹਾਨੂੰ ਕਿਚਨ 'ਚ ਸਿੱਧਾ ਲਓ ਜੀ ਇੱਥੇ ਆ ਗਈ ਸੀ ਕਿਚਨ 'ਚ ਮੈਂ ਕਲੇਰ ਸਾਹਿਬ ਮੇਰਾ ਸੂਟ ਜਦੋਂ ਸਟਿਚ ਕਰਨੇ ਦੇਣ ਗਏ ਸੀ ਨਾ ਉਦੋਂ ਉਹਨਾਂ ਤੋਂ ਮੈਂ ਔਰੇਂਜ ਮੰਗਵਾ ਲਏ ਸੀਗੇ ਅਤੇ ਜਿਹੜਾ ਤੁਸੀਂ ਮੇਰਾ ਮਤਲਬ ਕਿ ਮੈਂ ਆਪਣਾ ਸਟਿਚਿੰਗ ਵਾਲਾ ਸਮਾਨ ਵਾਲਾ ਵੀਡੀਓ ਆ ਉਹ ਕੱਲ੍ਹ ਵਾਲਾ ਸੀਗਾ ਜੀ ਮਤਲਬ ਕਿ ਪਰਸੋਂ ਬਣਾਇਆ ਸੀ ਕੱਲ੍ਹ ਵਾਲੇ ਬਲੌਗ ਦੇ ਵਿੱਚ ਫਿਰ ਕਾਫੀ ਲੰਮਾ ਬਲੌਗ ਹੁੰਦਾ ਸੀ ਤਾਂ ਕਰਕੇ ਮੈਂ ਐਡ ਨਹੀਂ ਕੀਤਾ ਸੀ ਅੱਜ ਵਾਲੇ ਵਿੱਚ ਐਡ ਕਰਤਾ
ਚਲੋ ਜੀ ਔਰੇਂਜ ਕੱਢ ਕੇ ਹੁਣ ਮੈਂ ਬਰਤਨ ਵਗੈਰਾ ਸਾਫ਼ ਕਰੂੰਗੀ ਜੋ ਵੀ ਨੇ, ਫਿਰ ਦੇਖਦੇ ਹਾਂ ਆਪਾਂ ਖਾਣੇ ਦੀ ਵੀ ਤਿਆਰੀ ਕਰਨੀ ਹੈ ਹੈ ਨਾ, ਅਤੇ ਅੱਜ ਕੀ ਬਣਾਉਂਦੇ ਹਾਂ ਉਹ ਵੀ ਦੇਖਦੇ ਹਾਂ, ਸ਼ਾਇਦ ਅੱਜ ਬਲੈਕ ਚਨੇ ਬਣਨਗੇ। ਅੱਜ ਆਪਾਂ ਇਹਦਾ ਤੁਹਾਨੂੰ ਰਿਵਿਊ ਦਿੰਦੇ ਹਾਂ, ਜਿਹੜਾ ਇਹ ਵਾਲਾ ਮੈਂ ਬਲੈਂਡਰ ਮੰਗਵਾਇਆ ਸੀਗਾ, ਗਰੈਂਡਰ ਮੰਗਵਾਇਆ ਸੀ, ਇਹਦਾ ਰਿਵਿਊ ਦਿੰਦੇ ਹਾਂ। ਪਹਿਲਾਂ ਮੈਂ ਇਹਦੇ ਵਿੱਚ ਟਮਾਟਰ ਅਤੇ ਹਰੀ ਮਿਰਚੀ ਦਾ ਪੇਸਟ ਬਣਾਇਆ ਜੋ ਕਿ ਬਹੁਤ ਵਧੀਆ ਬਣਿਆ, ਉਹ ਵੀ ਦਿਖਾਊਂਗੀ। ਹੁਣ ਆਪਾਂ ਇਹਦੇ ਵਿੱਚ ਪਿਆਜ਼, ਜਾਣੀ ਕਿ ਚਟਨੀ ਵਗੈਰਾ ਵੀ, ਮਸਾਲਾ ਵੀ ਆਪਾਂ ਇਹਦੇ ਵਿੱਚ ਕਰ ਸਕਦੇ ਹਾਂਗੇ। ਰਿਵਿਊ ਤਾਂ ਇਹਦਾ ਬਹੁਤ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਬਹੁਤ ਵਧੀਆ ਹੀ ਆ। ਲਓ ਜੀ ਦੇਖੋ ਇਹਦਾ ਦਿੰਦੇ ਤੁਹਾਨੂੰ ਰਿਵਿਊ। ਥੋੜ੍ਹਾ ਜਿਹਾ ਪਾਣੀ ਪਾ ਲਿਆ ਸੀ ਕਿਉਂਕਿ ਪਾਣੀ ਤੋਂ ਬਿਨਾਂ ਤਾਂ ਕੋਈ ਵੀ ਉਹ ਨਹੀਂ ਹੁੰਦਾ ਨਾ। ਵੈਸੇ ਹਰੀ ਮਿਰਚ ਤਾਂ ਉਹਦੇ ਵਿੱਚ ਕੋਈ ਪਾਣੀ ਨਹੀਂ ਪਾਇਆ ਸੀ, ਪਰ ਦੇਖੋ ਬਹੁਤ ਫਾਈਨ ਜਿਹੜਾ ਪਿਆਜ਼ ਇਹਨੇ ਪੇਸਟ ਬਣਾਇਆ, ਅਤੇ ਇਹਦੀ ਵਾਇਰ ਆ ਨਾ ਜਿਹੜੀ ਇਹ ਬਹੁਤ ਛੋਟੀ ਆ, ਤਾਂ ਕਰਕੇ ਮੈਨੂੰ ਇੱਥੇ ਅੰਦਰ ਲੈ ਕੇ ਆਉਣਾ ਪੈਂਦਾ ਇਹ। ਲਓ ਜੀ ਪਹਿਲਾਂ ਮੈਂ ਇਹ 'ਚ ਹਰੀ ਮਿਰਚ ਅਤੇ ਟਮਾਟਰ ਦਾ ਪੇਸਟ ਬਣਾਇਆ ਸੀ ਜੋ ਕਿ ਬਹੁਤ ਵਧੀਆ ਬਣਿਆ ਹੈ ਨਾ, ਅਤੇ ਇਹ ਤਾਂ ਕਰਕੇ ਰਿਵਿਊ ਦੇ ਤਾ, ਜੇ ਕਿਸੇ ਨੇ ਲੈਣਾ ਤਾਂ ਗੋ ਫੋਰ ਇਟ, ਅਤੇ ਲੈ ਸਕਦੇ ਤੁਸੀਂ, ਬਹੁਤ ਵਧੀਆ ਇਹ। ਅਤੇ ਤਾਂ ਹੀ ਮੈਂ ਪਹਿਲਾਂ ਰਿਵਿਊ ਨਹੀਂ ਦਿੱਤਾ ਸੀ, ਮੈਂ ਕਿਹਾ ਵੀ ਚਲੋ ਪਹਿਲਾਂ ਚੀਜ਼ ਵਰਤੀ ਫਿਰ ਹੀ ਹੈ ਨਾ ਪਤਾ ਲੱਗਦਾ। ਇੱਥੇ ਆਟਾ ਵੀ ਆਪਾਂ ਗੁੰਨ ਲਿਆ, ਚਨੇ ਵੀ ਆਪਣੇ ਦੇਖੋ ਉਬਲ ਚੁੱਕੇ ਨੇ। ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਨੂੰ ਵਧੀਆ ਜੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਹੱਸਦੇ ਰਹੋ, ਬਾਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। ਬਾਏ ਬਾਏ, ਟੇਕ ਕੇਅਰ, ਲਾਈਕ ਕਰਨਾ ਨਾ ਭੁੱਲਿਓ।